ਜੈ ਮਾਤਾ ਦੀ, ਜੈ ਬੂਆ ਬਾਬਾ ਜੀ ਦੀ। ਸਾਰੇ ਭਗਤਾਂ ਨੂੰ ਦੇਖੋ, ਅਸੀਂ ਪਹੁੰਚ ਚੁੱਕੇ ਹਾਂ ਚਿੜੀ ਦਰਬਾਰ ਦੇ ਉੱਤੇ। ਅੱਜ ਤੁਹਾਨੂੰ ਅਸੀਂ ਦਰਸ਼ਨ ਕਰਾਵਾਂਗੇ ਚਿੜੀ ਦਰਬਾਰ ਦੇ। ਅਸੀਂ ਪਹੁੰਚੇ ਹਾਂ ਜੰਮੂ ਸ਼੍ਰੀ ਬਾਬਾ ਜਿੱਤੋ ਦਰਬਾਰ ਚਿੜੀ, ਜਿੱਥੇ ਕਿ ਕਾਰਤਿਕ ਪੂਰਨਮਾਸ਼ੀ 'ਤੇ ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਆਉਂਦੀਆਂ ਨੇ ਔਰ ਬਾਬਾ ਜਿੱਤੋ ਜੀ ਦੇ ਦਰਬਾਰ ਦੇ ਉੱਤੇ ਇਸ਼ਨਾਨ ਕਰਕੇ ਔਰ ਬਾਬਾ ਜੀ ਦੇ ਕੋਲੋਂ ਮਨ ਦੀਆਂ ਮੰਗੀਆਂ ਮੁਰਾਦਾਂ ਪਾਉਂਦੀਆਂ ਨੇ। ਉਹ ਪਵਿੱਤਰ ਸਥਾਨ ਹੈ ਜਿੱਥੇ ਬਾਬਾ ਜੀ ਨੇ ਖੇਤੀ ਕੀਤੀ, ਤਪੱਸਿਆ ਕੀਤੀ, ਔਰ ਇਹ ਬਾਬਾ ਜੀ ਨੇ ਆਪਣੇ ਹੱਥੀਂ ਤਲਾਬ ਬਣਾਇਆ ਜਿੱਥੇ ਕਿ ਬਾਬਾ ਜੀ ਦਾ ਸਰੋਵਰ ਬਣਿਆ ਹੈ। ਤੁਹਾਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ, ਤੁਸੀਂ ਕਰੋ ਦਰਸ਼ਨ ਬਾਬਾ ਜੀ ਦੇ ਸਰੋਵਰ ਦੇ। ਬਾਬਾ ਜੀ ਦਾ ਸਰੋਵਰ ਬੜਾ ਹੀ ਪਵਿੱਤਰ ਸਰੋਵਰ ਹੈ ਜਿਸ ਵਿੱਚ ਲੱਖਾਂ ਹੀ ਸ਼ਰਧਾਲੂ ਨਹਾ ਧੋ ਕੇ ਕਾਰਤਿਕ ਪੂਰਨਮਾਸ਼ੀ ਨੂੰ ਪੌਂਦੇ ਪਾਗੀ ਬੰਨਦੇ ਨੇ, ਉਹ ਲਾਭ ਲੈਂਦੇ ਨੇ। ਦੇਖੋ ਇਸ ਤਰ੍ਹਾਂ ਦੁਕਾਨਾਂ ਲੱਗੀਆਂ। ਹਾਂਜੀ ਭਗਤੋ, ਆਹ ਦੇਖੋ ਜੀ ਜੈ ਮਾਤਾ ਜੀ, ਇਹ ਸਾਡੇ ਨਾਲ ਆਏ ਨੇ ਭਗਤ ਜੀ ਇਸ਼ਨਾਨ ਕਰਨ ਵਾਸਤੇ। ਇਹ ਨਹਾਉਣ ਲੱਗੇ ਨੇ, ਉਹ ਵੇਖਣ ਆ ਰਹੇ ਨੇ। ਇੱਧਰ ਦੇਖੋ ਜੈ ਬਾਬੇ ਦੀ, ਜੈ ਬੂਆ ਦੀ। ਸਰੋਵਰ ਵਿੱਚ ਪਾਣੀ ਪੂਰਾ ਫੁੱਲ ਹੈ, ਸਰੋਵਰ ਵਿੱਚ ਪਾਣੀ ਭਰ ਆਏ, ਜਿਹੜਾ ਪੀ ਕੇ ਤੇ ਸੀਨਾ ਮੇਰਾ ਠਹਿਰ ਆਏ। ਇਹ ਬਾਬਾ ਜਿੱਤੋ ਜੀ ਦਾ ਦਰਬਾਰ ਸਰੋਵਰ ਅਤੇ ਦੇਖੋ ਇਸ਼ਨਾਨ ਕਰਨ ਵਾਸਤੇ ਸੰਗਤਾਂ ਆਉਂਦੀਆਂ ਨੇ, ਨਹਾਉਂਦੀਆਂ ਨੇ ਬਾਬਾ ਜਿੱਤੋ ਜੀ ਦੇ ਦਰਬਾਰ ਦੇ ਉੱਤੇ। ਕਰੋ ਦਮਾ ਵਾਲੇ ਜੀ ਇਸ ਦਰਬਾਰ ਦੇ ਉੱਤੇ ਪਹੁੰਚਦੇ ਨੇ, ਤੁਸੀਂ ਵੀ ਜਦੋਂ ਆਓ ਚਿੜੀ ਦਰਬਾਰ ਸਭ ਤੋਂ ਪਹਿਲਾਂ ਬਾਬਾ ਜੀ ਦੇ ਸਰੋਵਰ 'ਤੇ ਆਓ, ਇਸ਼ਨਾਨ ਕਰੋ, ਮੱਥਾ ਟੇਕੋ, ਮਨ ਦੀਆਂ ਮੁਰਾਦਾਂ ਪੂਰੀਆਂ ਕਰੋ। ਜੈ ਬਾਬੇ ਦੀ, ਜੈ ਬੂਆ ਦੀ। ਜੈ ਬੂਆ ਬਾਬਾ, ਕਿਰਪਾ ਕਰੋ, ਫੋਟੋ ਵੀ ਦੇ ਦਿਓ। ਓਮ ਸਤਿ ਜੈ ਬੂਆ ਦਾਤੀ ਦੇ ਦਿਓ, ਗਲਾ ਠੀਕ ਕਰ ਦਿਓ, ਖਾਂਸੀ ਠੀਕ ਕਰ ਦਿਓ, ਭੇਟਾ ਬੋਲਣ ਯੋਗਾ ਕਰ ਦਿਓ। ਬੂਆ ਬਾਬਾ, ਗਲਾ ਠੀਕ ਕਰੋ, ਬਿਮਾਰੀਆਂ ਦੁੱਖ ਦੂਰ ਕਰੋ, ਸਾਡੀਆਂ ਭੇਟਾਂ ਬੋਲੀਏ, ਫੁੱਲ ਕੇ ਦਿਓ ਗਲਾ। ਜੈ ਬੂਆ ਬਾਬਾ, ਜੈ ਬੂਆ ਦਾਤੀ, ਕਰੋ ਕਿਰਪਾ। ਮੇਰੇ ਭਰੋਸੇ ਹੈ, ਜੈ ਮਾਤਾ ਜੀ ਭਗਤੋ। ਤੁਸੀਂ ਇਸ ਟਾਈਮ ਦਰਸ਼ਨ ਕਰ ਰਹੇ ਹੋ ਬਾਬਾ ਜਿੱਤ ਮਲ ਜੀ ਦੇ ਦਰਬਾਰ ਦੇ ਸਰੋਵਰ ਦੇ। ਇਹ ਬਾਬਾ ਜੀ ਦੇ ਸਰੋਵਰ ਦੇ ਮੰਦਰ ਹੈ ਜਿੱਥੇ ਤੁਸੀਂ ਕੀ ਦਰਸ਼ਨ ਕਰਦੇ ਹੋ। ਜੈ ਸ਼੍ਰੀ ਬਾਬਾ ਜਿੱਤੋ ਜੀ, ਜੈ ਬੂਆ ਕੌੜੀ ਜੀ, ਬੂਆ ਬਾਬਾ ਜੀ ਦੇ ਅਸਥਾਨ ਦੇ ਦਰਸ਼ਨ, ਬੂਆ ਬਾਬਾ ਜੀ ਦੇ ਮੰਦਰ ਦੇ। ਇਹ ਜਿਹੜਾ ਕਿ ਬਾਬਾ ਜਿੱਤਮਲ ਜੀ ਦਾ ਸਥਾਨ, ਇਹ ਮੰਦਰ ਹੈ ਇਹ ਤਲਾਬ 'ਤੇ, ਜਿਹਨੂੰ ਕਿ ਬਾਬੇ ਦਾ ਤਲਾਬ ਹੀ ਕਹਿੰਦੇ ਨੇ, ਬਾਬਾ ਜੀ ਦੇ ਦਾਤੀ ਦਾ ਇਹ ਮੰਦਰ ਹੈ। ਸਰੋਵਰ 'ਤੇ ਇਸ਼ਨਾਨ ਕਰਕੇ ਲੋਕ ਇੱਥੇ ਬੂਆ ਬਾਬਾ ਜੀ ਦੇ, ਮਾਤਾ ਵੈਸ਼ਨੋ, ਕਾਲਕਾ ਮਾਈ ਦਾ ਮੰਦਰ, ਉਸ ਤੋਂ ਬਾਅਦ ਸ਼੍ਰੀ ਬਾਲਾ ਜੀ ਮਹਾਰਾਜ, ਹਨੂੰਮਾਨ ਜੀ, ਰਾਮਚੰਦਰ ਜੀ ਦਾ ਮੰਦਰ ਹੈ, ਔਰ ਉਸ ਤੋਂ ਬਾਅਦ ਸ਼੍ਰੀ ਕੁਲ ਦੇਵਤਾ ਕਾਲੀਵੀਰ ਰਾਜਾ ਮੰਡਲੀਕ, ਬਾਬਾ ਜੀ ਦੀ ਜੋਤ ਜਗ ਰਹੀ ਹੈ, ਤੁਸੀਂ ਦਰਸ਼ਨ ਕਰੋ। ਹੋਰ ਵੀ ਚੰਗੇ ਚੰਗੇ ਦਰਸ਼ਨ ਕਰਨ ਵਾਸਤੇ ਤੀਰਥਾਂ ਦੇ, ਮਹਾਂਪੁਰਸ਼ਾਂ ਦੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਕਮੈਂਟ ਵਿੱਚ ਜੈ ਮਾਤਾ ਦੀ ਲਿਖੋ।
ਅਸੀਂ ਜਿੱਥੇ ਜਿੱਥੇ ਚੰਗੇ ਤੀਰਥਾਂ 'ਤੇ ਤੁਹਾਨੂੰ ਨਾਲ ਨਾਲ ਦਰਸ਼ਨ ਕਰਾਉਂਦੇ ਹਾਂ। ਸਾਰੇ ਭਗਤਾਂ ਨੂੰ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜਿਨ੍ਹਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਵੇਖ ਕੇ ਇਗਨੋਰ ਨਾ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਹੋ ਸਕਦਾ ਅਗਲੀ ਵਾਰੀ ਅਸੀਂ ਤੁਹਾਨੂੰ ਹੋਰ ਵੀ ਕਿਸੇ ਚੰਗੇ ਤੀਰਥ ਦੇ। ਸਾਰਿਆਂ ਨੂੰ ਜੈ ਬੂਆ ਦੀ, ਜੈ ਬਾਵੇ ਦੀ। ਹੁਣ ਇਸ ਤੋਂ ਬਾਅਦ ਤੁਹਾਨੂੰ ਅਸੀਂ ਲੈ ਕੇ ਚੱਲਾਂਗੇ ਝਿੜੀ ਦਰਬਾਰ, ਜੈ ਬਾਵੇ ਜਿੱਤੋ ਦੀ। ਫਾਈਨਲੀ ਗਾਇਜ਼, ਨਹਾ ਧੋ ਕੇ ਅਸੀਂ ਬਾਬਾ ਜੀ ਦੇ ਤਲਾਅ ਤੋਂ ਹੁਣ ਨਿਕਲੇ ਹਾਂ, ਝਿੜੀ ਮੰਦਰ ਜਾ ਰਹੇ ਹਾਂ, ਝਿੜੀ ਦਰਬਾਰ 'ਤੇ ਜਾ ਰਹੇ ਹਾਂ। ਹੁਣ ਉੱਥੇ ਜਾ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਆਹ ਦੇਖੋ ਗੁੜੀਆ ਪਹਿਲੀ ਦੀ ਆਈ, ਵੰਸ਼ੂ ਇਹਨੂੰ ਵੀ ਮਿਲੋ। ਇਹ ਵਰਦਾਨ ਦੀ ਮੰਮਾ, ਇਹ ਲਕਸ਼, ਇਹ ਵਰਿੰਦਾ ਅੱਗੇ ਬੈਠੀ ਹੈ। ਗੱਡੀ 'ਚ ਜਾ ਰਹੇ ਆਪਾਂ। ਆਹ ਦੇਖੋ ਸਾਹਮਣੇ ਕਿੰਨਾ ਸੋਹਣਾ ਪਿੰਡ ਦਾ ਨਜ਼ਾਰਾ ਹੈ। ਬਾਬਾ ਜੀ ਦੇ ਦਰਬਾਰ 'ਤੇ ਝਿੜੀ ਜਾ ਰਹੇ ਆਪਾਂ, ਸਾਨੂੰ ਅੱਗੇ ਜਾ ਕੇ ਝਿੜੀ ਦਰਬਾਰ ਦੇ ਦਰਸ਼ਨ ਕਰਾਉਂਦੇ ਹਾਂ। ਵੇਖ ਲਿਓ ਕਿੰਨਾ ਸੋਹਣਾ ਮੰਦਰ ਹੈ ਬੂਆ ਬਾਬਾ ਜੀ ਦਾ। ਤੁਸੀਂ ਵੀ ਜ਼ਰੂਰ ਆਓ। ਇਹ ਬਟਾਲੇ ਤੋਂ ਜੰਮੂ 200 ਕਿਲੋਮੀਟਰ ਪੈ ਜਾਂਦਾ ਹੈ ਬਟਾਲੇ ਤੋਂ। ਤੁਸੀਂ ਹੁਣ ਕਿੱਥੇ ਰਹਿੰਦੇ ਹੋ, ਉੱਥੋਂ ਕਿੰਨਾ ਪੈਂਦਾ, ਤੁਸੀਂ ਦੇਖ ਲਓ ਸਰਚ ਮਾਰ ਕੇ। ਪਰ ਆਓ ਜ਼ਰੂਰ ਬੂਆ ਬਾਬਾ ਜੀ ਦੇ ਦਰਬਾਰ 'ਤੇ। ਜੰਮੂ ਤੋਂ ਤਕਰੀਬਨ 25 ਕਿਲੋਮੀਟਰ ਹੈ, ਜੰਮੂ ਤੋਂ 25 ਕਿਲੋਮੀਟਰ ਹੈ। ਬਹੁਤ ਹੀ ਪਵਿੱਤਰ ਸਥਾਨ, ਦੇਵ ਸਥਾਨ ਹੈ ਬਾਬਾ ਜਿੱਤੋ ਜੀ ਦਾ। ਜੈ ਬਾਬੇ ਦੀ, ਜੈ ਮਾਤਾ ਦੀ। ਤੁਸੀਂ ਦੇਖ ਸਕਦੇ ਹੋ ਅਸੀਂ ਪਹੁੰਚ ਗਏ ਹਾਂ ਝਿੜੀ ਸਥਾਨ 'ਤੇ। ਝਿੜੀ ਸਥਾਨ, ਦੇਵ ਸਥਾਨ, ਬਾਬਾ ਜਿੱਤੋ ਆ ਕੇ ਪ੍ਰਸ਼ਾਦ ਲੈ ਰਹੀਆਂ ਸੰਗਤਾਂ। ਇਸ ਦਰਬਾਰ ਦੇ ਉੱਤੇ ਜਿਹੜਾ ਬਾਬਾ ਜਿੱਤੋ ਦੇ ਕੱਚੀ ਖਿਚੜੀ ਚੜ੍ਹਦੀ ਹੈ, ਚੁੰਨ ਦੀ ਔਰ ਤੌਲੀਆ ਚੜ੍ਹਦਾ ਹੈ। ਆਪਣੀ ਸ਼ਰਧਾ ਅਨੁਸਾਰ ਤੁਸੀਂ ਗੇਂਦ, ਗੀਟੇ, ਗੁੱਡੀਆਂ ਜੋ ਮਰਜ਼ੀ ਚੜ੍ਹਾ ਸਕਦੇ ਹੋ ਬਾਬਾ ਜਿੱਤੋ ਜੀ ਦੇ ਦਰਬਾਰ 'ਤੇ। ਇਹ ਲਕਸ਼ ਭਈਆ ਲੈ ਰਹੇ ਨੇ ਚੁੰਨਰੀ ਔਰ ਤੌਲੀਆ ਭੂਆ ਬਾਬਾ ਜੀ ਦੇ ਲਈ। ਜੈ ਮਾਤਾ ਦੀ ਜੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜ਼ਰੂਰ। ਤੁਸੀਂ ਦੇਖ ਸਕਦੇ ਹੋ ਬਾਬਾ ਜਿੱਤੋ ਦੇ ਦਰਬਾਰ ਦੇ ਉੱਤੇ ਸੰਗਤਾਂ ਕਿੱਦਾਂ, ਦੇਖੋ ਸ਼ਾਲ ਲੱਗਾ, ਕੱਚੀ ਖਿਚੜੀ, ਫੁੱਲੀਆਂ ਦਾ ਪ੍ਰਸ਼ਾਦ, ਹਾਰ ਜੋ ਵੀ ਲੈ ਸਕਦੇ ਤੁਸੀਂ। ਇਹ ਸਭ ਤੋਂ ਪਹਿਲਾਂ ਸ਼ਨੀ ਮਹਾਰਾਜ ਜੀ, ਓਮ ਸ਼੍ਰੀ ਸ਼ੰਗ ਸ਼ਨਿਚਰਾਏ ਨਮਾ। ਔਰ ਇਹ ਬਾਬਾ ਜਿੱਤੋ ਜੀ ਦੇ ਦਰਬਾਰ 'ਤੇ ਦੇਖੋ ਭਗਤੋ ਕਰੋ ਦਰਸ਼ਨ ਬੂਆ ਬਾਬਾ ਜੀ ਦੇ ਦਰਬਾਰ ਦੇ। ਦੇਖੋ ਇਹ ਮੰਦਰ ਬੂਆ ਬਾਵੇ ਦਾ, ਜਿੱਥੇ ਲਾਇਆ ਡੇਰਾ ਬੂਆ ਜੀ। ਸੋਹਣਾ ਮੰਦਰ ਬੂਆ ਬਾਵੇ ਦਾ, ਜਿਸ ਮੰਦਰ ਲਾਇਆ ਬੂਆ ਹੋ ਜੀ ਹੋ ਜੀ। ਤੁਸੀਂ ਕਰੋ ਦਰਸ਼ਨ ਮੇਰੀ ਮਾਂ ਬੂਆ ਦਾਤੀ ਦੇ ਦਰਬਾਰ ਦੇ। ਇਸ ਸਥਾਨ ਦੇ ਉੱਤੇ ਕਾਰਤਿਕ ਪੂਰਨਮਾਸ਼ੀ ਦੇ ਦਿਨ ਮੇਲਾ ਲੱਗਦਾ ਹੈ, ਜੋ ਕਿ ਮੇਲਾ ਘੱਟੋ ਘੱਟ ਵੀ 7 ਦਿਨ ਚੱਲਦਾ ਰਹਿੰਦਾ ਹੈ। ਇਹ ਬੂਆ ਬਾਬਾ ਜੀ ਦੇ ਦਰਬਾਰ 'ਤੇ ਉਹ ਸਥਾਨ ਹੈ ਜਿੱਥੇ ਬਾਬਾ ਜੀ ਨੇ ਸ਼ਹੀਦੀ ਪਾਈ। ਕਣਕ ਦੇ ਢੇਰਾਂ ਦੇ ਉੱਤੇ ਬਾਬਾ ਜਤਵੰਤ ਜੀ ਨੇ ਆਪਣੀ ਪੇਟ 'ਚ ਕਟਾਰ ਮਾਰ ਕੇ ਖੁਸ਼ ਹੀ। ਜੈ ਮਾਤਾ ਦੀ।
अभी बाबा जी का लंगर कर रहे हैं मंदिर के बैक साइड पीछे। अच्छा, आप थोड़ा प्रसाद लेके जाएंगे? खा के जाएंगे। हाँ, इधर चल जाओ। करो दर्शन दरबार मंदिर पे। ये देखो दरबार बुआ दादी दा बाबा जी का दर्शन करो। ये वो दरबार है जिते भी कार्तिक पूर्णमासी में मेला लगता बुआ बाबा जी के दरबार से। इस दरबार के उत्ते लखां हजारां संगत आदियां ने और बाबा जी के दर्शन पादियां ने। बाबा जी तुम जी का दरबार है, दर्शन कर सकते हो तुसीं बुआ दादी बाबा जी के दरबार से। कार्तिक मास मेला लगता है, तुसीं भी आओ और इत्थों के दर्शन करो, फोन दे भागी बनो, साडे चैनल नूं सबसक्राइब करो, साडे नाल बने रहो और इस तरह धार्मिक अस्थाना के दर्शन करते रहो। सारी संगत नूं सारे परिवार दी जय बावे दी, जय बावे जितो दी। तुसीं दर्शन करते रहो बुआ बाबा जी के दरबार के। ये देखो माता वैष्णो जी का दरबार और पंचमुखी हनुमान जी। राम लला जी ये मंदिर दा हॉल जिथे कि सारी संगत आती है दर्शन करती है। और ये जगन्नाथ गोसाई जी की प्रतिमा बनी हुई है हॉल विच। ये दरबार चिड़ी जो है जम्मू तो 25 किलोमीटर दूर, तुसीं भी कोशिश करो इत्थे आन दी और बुआ बाबा जी दरबार से मावां नूं पुत भैणां नूं वीर अन्य अनोखी रोगी नूं काया हर एक नूं सब कुछ मिलता जो भी इस दरबार से आंदा। जैसी जैसी भावना वैसा फले, तुसीं इस दरबार से जरूर आओ। ये बुआ बाबा जी का दरबार पवित्र दरबार है जिथे कि कार्तिक की पूर्णमासी नूं मेला लगता है। तुसीं आओ और दर्शन करो। जय बुआ दी जय बावे जितो दी। जय बुआ दी जय बावे दी। ये हम दूसरे मंदिर आए हैं बुआ दाती दे। देखो किड़ा सोहना मंदिर है, दरबार है बुआ दाती बाबा जी का, जिथे कि लखां हजारां ही श्रद्धालु बुआ बाबा जी दरबार से नतमस्तक होते हैं। तुम दर्शन कर सकते हो, तुम बड़े करमा भागा ने जियो।
ਜਿਨ੍ਹਾਂ ਨੇ ਇਸ ਦਰਬਾਰ ਦੇ ਪਵਿੱਤਰ ਦਰਸ਼ਨ ਕੀਤੇ ਨੇ, ਔਰ ਸਭ ਉਹਨਾਂ ਦੇ ਉੱਤੇ ਬੂਹਾ ਬਾਬਾ ਜੀ ਦੇ ਦਰਬਾਰ ਦੀ ਕਿਰਪਾ ਬਣੀ ਰਹੇ। ਇਸ ਦਰਬਾਰ ਦੇ ਨਾਲ ਜੁੜਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਔਰ ਬੂਹਾ ਬਾਬਾ ਜੀ ਦੇ ਦਰਸ਼ਨ ਕਰਦੇ ਰਹੋ, ਬੂਹਾ ਬਾਬਾ ਜੀ ਦੇ ਨਾਲ ਚਰਨਾਂ ਦੇ ਨਾਲ ਜੁੜੇ ਰਹੋ, ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਔਰ ਅਗਲੇ ਵਾਰੀ ਤੁਹਾਨੂੰ ਫਿਰ ਦੂਸਰੀ ਜਗ੍ਹਾ ਦੇ ਵੀ ਦਰਸ਼ਨ ਕਰਾਵਾਂਗੇ। ਸਾਰਿਆਂ ਨੂੰ ਜੈ ਬੂਹਾ ਦੀ, ਜੈ ਬਾਬੇ ਦਰਬਾਰ 'ਤੇ ਬਣੇ ਰਹੋ ਔਰ ਜੁੜੇ ਰਹੋ, ਔਰ ਚੈਨਲ ਨੂੰ ਦਰਬਾਰ ਤੁਸੀਂ ਦੇਖ ਸਕਦੇ ਹੋ ਬੂਹਾ ਬਾਬਾ ਜੀ ਦਾ, ਜਿੱਥੇ ਕਿ ਸਾਰੀਆਂ ਸੰਗਤਾਂ ਆਉਂਦੀਆਂ ਨੇ, ਮੇਲਾ ਵੀ ਲੱਗਦਾ ਹੈ, ਝੰਡੇ ਵੀ ਚੜ੍ਹਦੇ ਨੇ, ਖਿਚੜੀ ਦਾ ਪ੍ਰਸ਼ਾਦ ਚੜ੍ਹਦਾ ਹੈ। ਇਹ ਉਹੀ ਸਥਾਨ ਹੈ ਜਿੱਥੇ ਬਾਬਾ ਜੀ ਨੇ ਕਣਕ ਪਿੱਛੇ ਸ਼ਹੀਦੀ ਪਾਈ, ਔਰ ਇੱਥੇ ਜਿਹੜਾ ਕਿ ਬਾਬਾ ਜੀ ਨੇ ਵਾਕ ਬੋਲਿਆ ਸੀ ਕਿ ਕਣਕ ਨਾ ਖਾਈ ਮੈਂ ਤਿਆ ਮੈਂ ਦਿਨਾਂ ਮਾਸਰ ਲਾਈ, ਔਰ ਇਸੇ ਸਥਾਨ ਦੇ ਉੱਤੇ ਸੁੱਕੀ ਕਣਕ ਨਾ ਖਾਈ ਮੈਂ ਤਿਆ ਦਿਨਾਂ ਮਾਸਰ ਲਾਈ ਕਹਿ ਕੇ ਬਾਬਾ ਜੀ ਨੇ ਸ਼ਹੀਦੀ ਪਾਈ, ਕਟਾਰ ਮਾਰ ਕੇ ਸ਼ਹੀਦੀ ਪਾ ਕੇ ਇਸ ਸਥਾਨ ਦੇ ਉੱਤੇ ਆਪਣਾ ਜਿਹੜਾ ਇਹ ਮੰਦਰ ਉਹ ਤਿਆਰ ਕੀਤਾ, ਔਰ ਬੂਆ ਜੀ ਨੇ ਆਪਣੇ ਬਾਬਾ ਜੀ ਨਾਲ ਸਤੀ ਹੋ ਕੇ ਇਸ ਜੱਗ ਦੇ ਉੱਤੇ ਇੱਕ ਮਿਸਾਲ ਕਾਇਮ ਕੀਤੀ ਕਿ ਪਿਓ ਧੀ ਦਾ ਜਿਹੜਾ ਰਿਸ਼ਤਾ ਹੈ ਉਹ ਬੜਾ ਪਵਿੱਤਰ ਰਿਸ਼ਤਾ ਹੈ। ਔਰ ਸਾਰਿਆਂ ਨੂੰ ਜੈ ਬੂਆ ਦੀ, ਜੈ ਬਾਬੇ।